अगजनी ने किते लखा रुपए साड़ के सुआ। गोदाम दे विच लगी अग होया सारा कुछ सड़ के सुआ। ए तस्वीर जो तुसी अपनी टीवी स्क्रीन ते देख रहे हो खन्ना तो सामने आईया ने जिथे की फीड फैक्ट्री दे गोदाम दे विच अग लगी है। दसन योग है की अग लगन की वजह दे नाल लखा रुपया दा नुकसान हो गया है। गोदाम दे विच प्याज सारा समान खत्म हो गया है। फैक्ट्री मालक दा कहना है की उन्होंने सवेरे 9 बजे इस घटना दे बारे पता लगा। ਕੀਮਤ ਅੱਜ ਦੇ ਟਾਈਮ ਦੇ ਵਿੱਚ ਇਹਦੀ ਹੈਗੀ 60-70 ਲੱਖ ਰੁਪਏ ਤੇ ਬਾਕੀ ਸ਼ੈੱਡ ਛੋਟ ਤੇ ਹੋਰ ਕਿੰਨਾ ਸ਼ੈੱਡ ਵੀ ਡੈਮੇਜ ਹਾਲੇ ਐਕਚੁਅਲੀ ਕੋਈ ਡੈਮੇਜ ਦਾ ਕੋਈ ਅੰਦਾਜ਼ਾ ਨਹੀਂ ਜੀ ਕਿੰਨਾ ਜਦੇ ਅੱਗ ਖਤਮ ਹੋ ਗਈ ਉਹ ਤੋਂ ਬਾਅਦ ਦੇਖਾਂਗੇ ਡੈਮੇਜ ਕੀ ਹੋਇਆ ਫਿਰ ਵੀ ਅੰਦਾਜ਼ਾ ਹੈ ਕਿੰਨਾ ਕੁ ਦਾ ਨੁਕਸਾਨ ਹੋ ਗਿਆ ਹੋਵੇ ਅੱਜ ਦੇਖੋ ਜੀ ਉਹਨੇ ਸਾਨੂੰ ਇਸ ਚੀਜ਼ ਦੀ ਬਿਲਡਿੰਗ ਹੈ ਬਿਲਡਿੰਗ ਸਾਰੀ ਖਤਮ ਹੋ ਚੁੱਕੀ ਹੈ ਜੀ ਤੇ ਕਿਸੇ ਦੇ ਕੋਈ ਸੱਟ ਫੇਟ ਨਹੀਂ ਨਹੀਂ ਕਿਸੇ ਦੇ ਕੋਈ ਸੱਟ ਫੇਟ ਨਹੀਂ ਜੀ ਕੋਈ ਕੁਛ ਕੋਈ ਜਾਨੀ ਮਨ ਨੁਕਸਾਨ ਨਹੀਂ ਹੈ ਕਿਸੇ ਦਾ ਇਹ ਫਾਇਰ ਬ੍ਰਿਗੇਡ ਵੀ ਟਾਈਮ ਤੇ ਆ ਗਏ ਸੀਗੇ ਇਹਨਾਂ ਨੇ ਆਪਣਾ ਕੰਮ ਪੂਰਾ ਕਰ ਰਹੇ ਨੇ ਧੰਨਵਾਦ ਇਹਨਾਂ ਦਾ ਵੀ ਬਹੁਤ ਬਹੁਤ ਫਿਲਹਾਲ ਦੱਸਣਯੋਗ ਹੈ ਕਿ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹੋਈਆਂ ਨੇ ਜਿਨ੍ਹਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਮਾਰਨਿੰਗ 8:30 ਵਜੇ ਦੇ ਕਰੀਬ ਸਾਨੂੰ ਫੋਨ ਆਇਆ ਬਈ ਰਸੂਲਰਾ ਰੋਡ ਤੇ ਠੇਕੇ ਸ਼੍ਰੀਆਂ ਸਾਗਰੋ ਦੇ ਨਾਲ ਪ੍ਰੀਤਿਸ਼ ਐਗਰੋ ਹੈ ਨਾਲ ਉਹਨਾਂ ਦੇ ਨਾਲ ਇੱਕ ਪਲਾਟ ਨੂੰ ਅੱਗ ਲੱਗੀ ਹੋਈ ਹੈ। ਜਦੋਂ ਅਸੀਂ ਇੱਥੇ ਆ ਕੇ ਮੌਕੇ ਦੇਖਿਆ ਤਾਂ ਇਹ ਸ਼ੈੱਡ ਸੀਗਾ ਬਹੁਤ ਵੱਡਾ 200 ਫੁੱਟੇ ਦੀ ਲੰਬਾਈ ਹੈ। ਇਹ 'ਚ DOC ਸਟੋਰ ਕੀਤੀ ਹੋਈ ਹੈ। ਆਈ ਥਿੰਕ ਕਿ ਇਹ ਹੀਟ ਅਪ ਹੋਣ ਨਾਲ DOC ਨੂੰ ਅੱਗ ਲੱਗ ਜਾਂਦੀ ਹੈ। ਵੀ ਅੱਗ ਲੱਗਣ ਦੇ ਮਾਲਕ ਨੂੰ ਪੁੱਛਿਆ ਕਾਰਨਾਂ ਦਾ ਨਹੀਂ ਪਤਾ ਲੱਗਿਆ, ਬਟ ਹੋ ਸਕਦਾ ਹੀਟ ਅਪ ਹੋਣ ਦੇ ਕਾਰਨ DOC ਨੂੰ ਅੱਗ ਲੱਗੀ ਹੋਵੇ। ਸਾਡੀਆਂ ਤਿੰਨੇ ਗੱਡੀਆਂ ਡੱਡੀਆਂ ਹੋਈਆਂ ਲੱਗੀਆਂ ਹੋਈਆਂ, ਤੁਸੀਂ ਦੇਖ ਰਹੇ ਹੋ ਸਾਡੀ ਟੀਮ ਲੱਗੀ ਹੋਈ ਹੈ। ਮਾਲ ਕਾਫੀ ਮਾਤਰਾ ਦੇ ਵਿੱਚ ਸਟੋਰ ਹੈ। ਕੀ ਲੱਗਦਾ ਕਿੰਨੀ ਕੀਮਤ ਆਊਗਾ ਜੀ ਮਾਲ ਦਾ? ਨਹੀਂ ਤਾਂ ਪਤਾ ਲੱਗਿਆ, ਮਾਲ ਕੀ ਦੱਸਣਗੇ ਥੋੜਾ ਜਿਹਾ ਵੀ ਸਾਨੂੰ ਇਹਦਾ ਲਾਸ ਨਹੀਂ ਪਤਾ ਕਿੰਨਾ ਹੋ ਰਿਹਾ, ਮਤਲਬ ਲਗਭਗ 70% ਡੈਮੇਜ ਹੈ। ਤੇ ਹੁਣ ਕਿਵੇਂ ਕੀ ਲੱਗਦਾ ਇਹਨੂੰ ਅੱਗ ਨੂੰ ਕੰਟਰੋਲ ਹੈ? ਸੁਲਗਦੀ ਪਈ ਆ, ਇਹਨੂੰ ਘੱਟੋ ਘੱਟ 4-5 ਘੰਟੇ ਤਾਂ ਹੋਰ ਲੱਗਣਗੇ। ਹਲੇ ਜਿਹੜੀਆਂ ਮਸ਼ੀਨਾਂ ਨਾਲ ਕੀ ਕਰ ਰਹੇ ਹੋ? JVC ਮਸ਼ੀਨ ਨਾਲ ਤੋੜ ਕੇ ਇਹਨੂੰ ਮਾਲ ਨੂੰ ਬਾਹਰ ਕੱਢਾਂਗੇ। ਮਾਲ ਨੂੰ ਜਿਹੜਾ ਮਾਲ ਹੈ ਸਾਰਾ ਜਿਹਨੂੰ ਅੱਗ ਲੱਗੀ ਹੈ ਉਹ ਸਪੇਸ ਇਹਨਾਂ ਕੋਲ ਬਾਹਰ ਹੈਗਾ, ਉਹਨੂੰ ਕੱਢ ਕੇ ਉਹਦੇ ਉੱਤੇ ਪਾਣੀ ਮਾਰਾਂਗੇ। ਬਾਅਦ ਵਿੱਚ JVC ਮਸ਼ੀਨ ਦੇ ਨਾਲ ਅਸੀਂ ਇਹਨੂੰ ਬਾਹਰ ਕੱਢਾਂਗੇ। ਕਿੰਨਾ ਟਾਈਮ ਹੋਰ ਲੱਗਦਾ ਬਾਈ? ਲੱਗ ਜਾਣਗੇ 4-5 ਘੰਟੇ। ਹੋਰ ਗੱਡੀਆਂ ਕਿੰਨੀਆਂ ਲੱਗ ਜਾਣਗੀਆਂ? ਤਿੰਨ ਗੱਡੀਆਂ ਸਾਡੇ ਕੋਲ ਖੜੀਆਂ ਨੇ। ਇਹ ਇਹਨਾਂ ਦੀ ਚੈਨ ਸਾਡੇ ਕੋਲ ਓਕੇ ਬਣੀ ਹੋਈ ਹੈ, ਬਾਹਰੋਂ ਗੱਡੀ ਕੋਈ ਮੰਗਾਉਣ ਦੀ ਸਾਨੂੰ ਲੋੜ ਨਹੀਂ ਪਈ। ਕਰ ਲਾਂਗੇ ਇਹਦੇ ਨਾਲ ਕੰਟਰੋਲ। ਕੋਈ ਜਾਨੀ ਨੁਕਸਾਨ ਨਹੀਂ, ਪ੍ਰਮਾਤਮਾ ਦੀ ਕਿਰਪਾ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮਾਲੀ ਉਹ ਹੋਇਆ ਲਾਸ, ਉਹ ਹਲੇ ਮਾਲਕ ਦੱਸ ਦੇਣਗੇ ਵੀ ਕਿੰਨਾ ਕੁ ਲਾਸ ਹੋਇਆ। ਖੰਨਾ ਤੋਂ ਸੰਜੇ ਸਿੰਘ ਸੈਣੀ ਦੀ ਸਪੈਸ਼ਲ ਰਿਪੋਰਟ ਦੇ ਨਾਲ ਬਿਊਰੋ ਰਿਪੋਰਟ ਦਾ ਟੀਵੀ NRI।